Oh,
Bye.
ਇਸ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ।
और शब्द दे बनतर दे भी दो हिस्से वक् वक् ने। एक रोग, दूजा दर्द। मैं हैरान हूं बाबा कबीर जी दे इस शब्द दी बनतर वास्ते। फैसला उसका, इलाज उसका, हल कोई अग्गे नहीं पाया, दूर नहीं लेके गए। प्रॉब्लम सामने रख के, समस्या सामने रख के, उस समस्या का हल नाल ही दस दिता। पर जदों मैं शब्द दे इन्हां दो हिस्सों नूं आमो सामने रख के वेखना, एक ख्याल करियो, बाणी अक्सर किसी ख्वाबी दुनिया लई नहीं, ना ही गुरबाणी बीते समय दे कुछ इतिहास नाल संबंधित है। जिहड़ी इतिहास नाल जुड़ के उत्थे ही समाप्त हो गई होवे, ते असीं आख दईए चलो जी उस वक्त ये सन, ये तां हालात सन। गुरु ने एक लफज आख के इहदे ते एक सवाल खड़ा कीता। कहन लगे साहिब मेरा नित नवा, जे पुराना हो जाए तो उन्हूं सच नहीं आखते, क्योंकि गुरबाणी का फैसला है कि सच पुराना होवे नहीं। सीता कदे ना पाटे, जे कोई सच दे सहारे अपने जीवन की बनतर बनाए तो उन्हूं यह पता होवे कि ना तो सच पुराना हुंदा, क्योंकि दुनिया के होर पहरावे वस्त्र पुराने भी हुंदे ने, ते उन्हां नूं सीता भी जांदा, ते उह सियों के भी पुराने वस्त्र छेती फट जांदे ने। पर गुरु कहिंदे ने जिन्ने वस्त्र पुराने हो जान ते ओ सियों तो बाद भी साथ ना देन फट जान, क्योंकि इसे शब्द दिया इस तो पहलियां दो लाइना ने साबित कीता सी कि होए पुराना कपड़ पाटे, कपड़ा पुराना हो जाए ते फट जाए, सुई धागा गंढे। सुई धागा लैके असी उस नूं कई बार गंढ तुरप लैंदे हां भी चलो कुछ दिन होर पा ले, सुई धागा गंढे। ते अगली लाइन विच एक गल आखी, उन्हें कहन लगे महो पख किछ चले नाहीं, इहो जिहा पुराना होया होया कपड़ा जिहड़ा पुराना हो जाए, जे उहनूं गंढ भी लईए तां महो पख दा मतलब हुंदा महीना 15 दिन, 15 दिनों का एक पक्ष होंगे जिन्हों असी बदी सुधी भी कहने, अंधेर पक्ष से चानन पक्ष भी कहने। 15 दिनों का एक पक्ष होंगे, तो माहू का अर्थ है महीना। तो इतने लफज वरत्या ने माहू पक्ष कछ चले नहीं, जे उन्हें गंढ भी लो वो कोई महीना 15 दिन नहीं कटदा, घड़ी मौत कछाड़े तुम एक अद्ध बारी होर पा लोगे, घंटा दो घंटे चंगा लगन वाला कपड़ा पहनने लई तुसी उंदा साथ लाओ, इस तो ज्यादा उंदे ते भरोसा न करो, क्योंकि पुराना होण वाला कपड़ा गंढिया भी पुराना ही रहिंदा। गुरु कहिंदे ने इस लई एक ख्याल करियो, सच पुराना होवे नहीं, सच एक ऐसा कपड़ा है जे तुसी उहनूं पहन के चलो दुनिया अंदर सच दे कपड़े नूं पहन के, तां पहलां तां इह पुराना ही नहीं हुंदा।
ਇਹ ਪੁਰਾਣਾ ਕਦੀ ਨਹੀਂ, 500 ਵਰ੍ਹਾ ਪਹਿਲਾਂ ਵੀ ਨਵਾਂ ਸੀ, ਅੱਜ ਵੀ ਨਵਾਂ ਹੈ, ਪੁਰਾਣਾ ਹੁੰਦਾ ਹੀ ਨਹੀਂ। ਤੇ ਜਿਹੜੀ ਇਹਦੀ ਸਿਲਾਈ ਹੈ ਉਹ ਵੀ ਕਦੀ ਨਹੀਂ ਫਟਦੀ, ਸੀਤਾ ਕਦੇ ਨਾ ਪੜਦੇ। ਬਸ ਇਸ ਗੱਲ ਨੂੰ ਸਮਝ ਕੇ ਅਸੀਂ ਬਾਬਾ ਕਬੀਰ ਜੀ ਦੇ ਇਸ ਸ਼ਬਦ ਨੂੰ ਸਾਹਮਣੇ ਰੱਖੀਏ। ਹੁਣ ਬਾਬਾ ਕਬੀਰ ਅੱਜ ਤੋਂ ਸਦੀਆਂ ਪਹਿਲਾਂ ਇਸ ਸ਼ਬਦ ਦੇ ਉਚਾਰਨ ਵਕਤ ਇੱਕ ਨਕਸ਼ਾ ਖਿੱਚਦੇ ਨੇ, ਕਹਿੰਦੇ ਨੇ ਹੇ ਮਨੁੱਖ ਤੇਰੇ ਜੀਵਨ ਦੇ ਦੋ ਪਹਿਲੂ ਨੇ, ਇੱਕ ਸਰੀਰ ਦੇ ਅੰਦਰ ਦਾ, ਇੱਕ ਸਰੀਰ ਦੇ ਬਾਹਰ ਦਾ। ਪਰ ਇੱਕ ਖਿਆਲ ਕਰੀ, ਬਾਹਰ ਦੀ ਦੁਨੀਆਂ ਤੇ ਅੰਦਰ ਦੀ ਦੁਨੀਆਂ ਵਿੱਚ ਕੋਈ ਬਹੁਤਾ ਫਰਕ ਨਹੀਂ, ਕਰਤੱਵ ਇੱਕੋ ਜਿਹੇ ਨੇ, ਹਾਲਾਤ ਇੱਕੋ ਜਿਹੇ ਨੇ, ਉਹਨਾਂ ਦੇ ਇੰਤਜ਼ਾਮ ਇੱਕੋ ਜਿਹੇ ਨੇ, ਸਾਧਨ ਇੱਕੋ ਜਿਹੇ ਨੇ। ਹਾਂ, ਬਾਹਰ ਦੀ ਦੁਨੀਆਂ ਤੈਨੂੰ ਦਿਸਦੀ ਹੈ ਇਸ ਲਈ ਛੇਤੀ ਸਮਝ ਪੈ ਜਾਂਦੀ ਹੈ, ਅੰਦਰ ਦੀ ਦੁਨੀਆਂ ਤੈਨੂੰ ਦਿਸਦੀ ਨਹੀਂ, ਛੇਤੀ ਸਮਝ ਨਹੀਂ ਪੈਂਦੀ। ਪਰ ਇੱਕ ਖਿਆਲ ਕਰੀ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਕੁਝ ਬਾਹਰ ਹੋ ਰਿਹਾ ਉਹ ਹੀ ਅੰਦਰ ਹੋ ਰਿਹਾ। ਜੇ ਤੂੰ ਬਾਹਰ ਨੂੰ ਸਮਝ ਲਵੇ ਤੇ ਬਾਹਰ ਦੀ ਦੁਨੀਆਂ ਦੀਆਂ ਪਰੇਸ਼ਾਨੀਆਂ ਸਮੱਸਿਆ ਹੱਲ ਕਰ ਲੈ, ਤੇ ਤੈਨੂੰ ਅੰਦਰ ਦੀ ਸਮੱਸਿਆ ਹੱਲ ਕਰਨ ਦਾ ਵੀ ਤਜਰਬਾ ਹੋ ਜਾਏਗਾ। ਤੇ ਜੇ ਤੂੰ ਬਾਹਰ ਦੀ ਦੁਨੀਆਂ ਨੂੰ ਨਾ ਸਮਝ ਸਕਿਆ ਤੇ ਅੰਦਰ ਦੀ ਦੁਨੀਆਂ ਨਾਲ ਵੀ ਚਾਹਤ ਨਾ ਪਾਈ ਤੇ ਜੀਵਨ ਅਸਫਲ ਹੋ ਜਾਏਗਾ। ਹੁਣ ਸ਼ਬਦ ਵਾਲਾ ਹੋਣੇ, ਬਾਬਾ ਕਬੀਰ ਕਹਿੰਦੇ ਨੇ ਜੋ ਕੁਝ ਤੂੰ ਬਾਹਰ ਦੇਖਣਾ ਉਹ ਮੈਂ ਤੈਨੂੰ ਅੰਦਰ ਦਿਖਾਣਾ। ਬਾਹਰ ਵੀ ਰਾਜਿਆਂ ਦੇ ਨਿਜ਼ਾਮ ਨੇ, ਰਾਜਿਆਂ ਦੇ ਰਾਜ ਵਿਭਾਗ ਨੇ, ਰਾਜਿਆਂ ਦੀ ਰਾਜਨੀਤਿਕ ਸ਼ਕਤੀ ਨੇ, ਉਹਨਾਂ ਦੀਆਂ ਫੌਜਾਂ ਨੇ, ਉਹਨਾਂ ਕੋਲ ਅਸਲੇ ਨੇ, ਉਹਨਾਂ ਕੋਲ ਤਲਵਾਰਾਂ ਨੇ, ਬੰਦੂਕਾਂ ਨੇ, ਤੋਪਾਂ ਨੇ, ਉਹਨਾਂ ਕੋਲ ਵੱਡੇ ਵੱਡੇ ਤਾਕਤਵਰ ਸਿਪਾਹੀ ਨੇ, ਸਿਪਾ ਸਲਾਰ ਨੇ, ਜਿਨ੍ਹਾਂ ਦੇ ਸਹਾਰੇ, ਜਿਨ੍ਹਾਂ ਦੀ ਸ਼ਕਤੀ ਨਾਲ ਉਹ ਆਪਣੀ ਪ੍ਰਜਾ 'ਤੇ ਰਾਜ ਕਰਦੇ ਨੇ। ਜੇ ਕਿਸੇ ਵਕਤ ਰਾਜ ਭਾਗ ਦੀ ਸ਼ਕਤੀ ਨਾਲ ਮਦਹੋਸ਼ ਹੋਏ ਹੋਏ ਕੋਈ ਜ਼ੁਲਮ ਵੀ ਕਰਦੇ ਨੇ ਤਾਂ ਉਹਨਾਂ ਦੇ ਸਾਹਮਣੇ ਬਗਾਵਤ ਵੀ ਖੜੀ ਹੁੰਦੀ ਹੈ, ਅਤੇ ਉਸ ਬਗਾਵਤ ਨੂੰ ਕਿਸ ਢੰਗ ਨਾਲ ਉਹ ਦਬਾਉਂਦੇ ਨੇ ਇਹ ਸਾਰਾ ਨਕਸ਼ਾ ਬਾਹਰਦਾ ਹੈ, ਜਿਹੜਾ ਅੱਜ ਵੀ ਤੁਸੀਂ ਦੇਖ ਸਕਦੇ ਹੋ। ਕੀਤੀ ਗੁਰਬਾਣੀ ਕਦੀ ਪੁਰਾਣੀ ਨਹੀਂ ਹੁੰਦੀ, ਅੱਜ ਨਾਲ ਨਾਲ ਦੇਖਦੇ ਰਹੋ ਕਿ ਅੱਜ ਰਾਜੇ ਉਹ ਨਹੀਂ ਜਿਨ੍ਹਾਂ ਦੇ ਰਾਜ ਭਾਗ ਵਿੱਚ ਦੁਨੀਆਂ ਤੜਪ ਰਹੀ ਹੈ। ਮੈਂ ਤਾਂ ਦੂਰ ਦੀਆਂ ਜਿਹੜੇ ਵੀਰ ਆਮ ਅਕਸਰ ਅੱਜ ਦੇ ਯੁੱਗ ਅੰਦਰ ਇੰਟਰਨੈਟ ਨਾਲ, ਸਾਧਨਾਂ ਨਾਲ ਸੰਪਰਕ ਰੱਖਦੇ ਨੇ, ਉਹਨਾਂ ਨੂੰ ਜ਼ਰੂਰ ਪਤਾ ਹੋਏਗਾ ਕਿ ਅੱਜ ਕਿਸੇ ਹੋਰ ਦੀ ਗੱਲ ਕੀ ਕਰੀਏ, ਸਾਡੀ ਆਪਣੀ ਕੌਮ ਅਖਵਾਉਣ ਵਾਲੇ ਸਿੱਖਾਂ ਨਾਲ, ਸਿੱਖ ਜ਼ਿੰਦਗੀਆਂ ਨਾਲ, ਜੀਵਨ ਨਾਲ ਕੀ ਹੋ ਰਿਹਾ। ਮੇਰੇ ਖਿਆਲ ਜਿਹੜਾ ਅੱਜ ਵੀ ਇਸ ਨੂੰ ਨਹੀਂ ਜਾਣਦਾ ਉਹਦਾ ਸਿੱਖੀ ਨਾਲ ਕੋਈ ਨੇੜਿਓਂ ਰਿਸ਼ਤਾ ਨਹੀਂ ਨਜ਼ਰ ਆਉਂਦਾ। ਰਾਜੇ ਵਕਤ ਦੀਆਂ ਸਰਕਾਰਾਂ, ਪੂਰੀ ਸਦੀ ਤੋਂ ਹੀ ਇਹ ਕੰਮ ਚੱਲ ਰਿਹਾ, ਪਰ ਆਚਾਰ ਦਹਾਕਿਆਂ ਤੋਂ ਤਾਂ ਲਗਾਤਾਰ ਇੰਨੀ ਤੇਜ਼ੀ ਨਾਲ ਇਹ ਜ਼ੁਲਮ ਦੀ ਬਹੁਤਾਤ ਹੋਈ ਹੈ, ਬੇਇਨਸਾਫੀਆਂ ਅਨਿਆਏ ਦੀ ਬਹੁਤਾਤ ਹੋਈ ਹੈ ਕਿ ਜਿਹਨੂੰ ਝੱਲਣਾ ਔਖਾ ਸੀ ਉਹਦੇ ਵਿੱਚੋਂ ਹੀ ਬਗਾਵਤਾਂ ਪੈਦਾ ਹੋਈਆਂ, ਭਾਵੇਂ ਉਹ ਬਗਾਵਤ 84 ਦੀ ਸਮਝ ਲਓ ਅਤੇ ਭਾਵੇਂ ਹੁੰਦੀ ਬਗਾ ਉਸਦੇ ਨਾਲ ਕਿ ਅਸੀਂ ਬਗਾਵਤ ਹਮੇਸ਼ਾ ਕਿਸੇ ਪਰੇਸ਼ਾਨੀ ਤੋਂ ਪੈਦਾ ਹੁੰਦੀ ਹੈ ਅਤੇ ਪੈਦਾ ਹੋਈ। ਹੁਣ ਉਸ ਬਗਾਵਤ ਨੂੰ ਦਬਾਉਣ ਲਈ ਬਾਬਾ ਕਬੀਰ ਜੀ ਦਾ ਖਿਆਲ ਕਹਿਣ ਲੱਗੇ ਅੰਦਰ ਵੀ ਇਹੋ ਹਾਲਤ ਹੈ। ਮੰਨੋ ਜਿਹੜਾ ਵੀ ਰਾਜਾ ਹੈ ਉਹਨੂੰ ਮਜ਼ਬੂਤ ਕਿਲੇ ਚਾਹੀਦੇ ਨੇ, ਆਪਣੀ ਰਾਖੀ ਦੇ ਸਾਧਨ ਚਾਹੀਦੇ ਨੇ, ਆਪਣੇ ਦੁਆਲੇ
ਖੜੇ ਹੋਣ ਵਾਲੇ ਚੌਬਦਾਰ ਉਹਦੀ ਰਾਖੀ ਲਈ ਖੜੇ ਹੋਣ ਵਾਲੇ ਸੰਤਰੀ ਸਿਕਿਉਰਿਟੀ ਦੀ ਉਹਨੂੰ ਲੋੜ ਹੁੰਦੀ ਵੱਖ ਵੱਖ ਢੰਗ ਨੇ। ਕਹਿਣ ਲੱਗੇ ਇਸੇ ਤਰ੍ਹਾਂ ਅੰਦਰ ਵੀ ਇੱਕ ਨਿਜ਼ਾਮ ਚੱਲਦਾ ਹੈ, ਉਹਦੇ ਤੇ ਮਨ ਦਾ ਕਬਜ਼ਾ ਹੋ ਗਿਆ ਹੈ। ਮੈਂ ਦੁਆਨ ਦਾਲ ਨਾਲ ਤੋਰ ਕੇ ਅੱਗੇ ਜਾਣਾ ਚਾਹਣਾ, ਉਹਨਾਂ ਤੇ ਉਸ ਨਿਜ਼ਾਮ ਤੇ ਮਨ ਦਾ ਕਬਜ਼ਾ ਹੋ ਗਿਆ। ਇਹ ਸਰੀਰ ਬੜਾ ਬਾਂਕਾ ਕਿਲਾ ਜਿਹਦੇ ਤੇ ਕਬਜ਼ਾ ਮਨ ਕਰ ਬੈਠਾ ਹੈ। ਹੁਣ ਇਸ ਸਰੀਰ ਨੂੰ ਆਪਣੀ ਮਰਜ਼ੀ ਨਾਲ ਚਲਾਉਂਦਾ ਹੈ, ਇਹਦੇ ਇੰਦਰੀਆਂ ਨੂੰ ਇਹਦੇ ਸਾਧਨਾਂ ਨੂੰ ਉਹਨੇ ਆਪਣਾ ਗੁਲਾਮ ਬਣਾਇਆ ਹੋਇਆ। ਬਾਬਾ ਕਬੀਰ ਕਹਿੰਦੇ ਮੈਂ ਬੜਾ ਪਰੇਸ਼ਾਨ ਹਾਂ, ਸੋਚਣਾ ਇਨਕਲਾਬ ਆਵੇ, ਰਾਜ ਦੀ ਬਦਲੀ ਹੋਵੇ, ਬਦਲ ਪੈਦਾ ਕਰਾਂ, ਬਾਹਰ ਵੀ ਕੁਝ ਹੋ ਜਾਏ ਅੰਦਰ ਵੀ ਇਹ ਕੁਝ। ਬਾਬਾ ਕਬੀਰ ਕਹਿੰਦੇ ਰਾਜ ਬਦਲ ਦਿੱਤੇ ਜਾਣ, ਇਹੋ ਹੀ ਆਵਾਜ਼ ਹੁੰਦੀ ਜਦੋਂ ਹਾਲਾਤ ਖਰਾਬ ਹੁੰਦੇ, ਲੋਕਾਂ ਨੇ ਸਰਕਾਰਾਂ ਬਦਲੋ, ਰਾਜ ਬਦਲੋ। ਬਾਬਾ ਕਬੀਰ ਵੀ ਕਹਿੰਦੇ ਨੇ ਕਿਸੇ ਤਰ੍ਹਾਂ ਮੈਂ ਇਹ ਕਿਲਾ ਜਿਹੜਾ ਹੈ ਜਿਹੜਾ ਮਨ ਨੇ ਬਣਾਇਆ ਹੋਇਆ, ਕਿਉਂ ਲੀਜੈ ਗੜ ਬੰਕਾ ਬਹਾਈ ਦੋਵਰ ਕੋਟ ਦੁਬਦਾ ਦੀਆਂ ਦੀਵਾਰਾਂ ਤਿੰਨਾਂ ਗੁਣਾਂ ਦੀਆਂ ਖਾਈਆਂ ਮਾਇਆ ਦੇ ਮੋਰਚੇ ਖੱਟ ਕੇ ਆਪਣੇ ਆਪ ਨੂੰ ਸੁਰੱਖਿਅਤ ਕੀਤਾ, ਲੜਨ ਲਈ ਹਰ ਵਕਤ ਤਿਆਰੀ ਰੱਖੀ ਹੋਈ। ਮੈਂ ਕਿਉਂਕਿ ਇਹ ਪਿਛਲੀ ਵਾਰ ਆਪਾਂ ਕਰ ਚੁੱਕੇ ਹਾਂ, ਉਸ ਦੇ ਵਿਸਥਾਰ ਵਿੱਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਅੱਗੇ ਜਾਣਾ ਚਾਹੁੰਦਾ। ਮਨ ਨੇ ਅੰਦਰ ਦੀ ਸਾਰੀ ਸਥਿਤੀ ਨੂੰ ਜਾਣਦਿਆਂ ਹੋਇਆਂ ਆਪਣਾ ਰਾਜ ਭਾਗ ਤੇ ਪਹਿਰਾ ਇਸ ਸਰੀਰ ਤੇ ਕਾਇਮ ਰੱਖਣ ਲਈ ਕਿ ਇਸ ਸਰੀਰ ਨੂੰ ਮੈਂ ਆਪਣੀ ਮਰਜ਼ੀ ਨਾਲ ਚਲਾਵਾਂ, ਉਹਨੇ ਆਪਣਾ ਸਾਰਾ ਇੰਤਜ਼ਾਮ ਕੀਤਾ। ਬਾਬਾ ਕਬੀਰ ਨੇ ਮਯੂਸੀ ਜੀ ਜ਼ਾਹਰ ਕਰਦੇ ਹੋਏ ਇੱਕ ਗੱਲ ਆਖ ਦਿੱਤੀ, ਕਹਿਣ ਲੱਗੇ ਜੀ ਪਾਠ ਪਚੀਸ ਮੋਹ ਬਦਮਤ ਸਰ ਆਡੀ ਪ੍ਰਬਲ ਮਾਇਆ ਜਨ ਗਰੀਬ ਕੋ ਜ਼ੋਰ ਨਾ ਪਹੁੰਚੇ। ਮੇਰੇ ਕੋਲ ਇੰਨੀ ਤਾਕਤ ਨਹੀਂ ਮੈਂ ਮਨ ਦਾ ਜੀਵ ਜਿਹੜਾ ਉਹ ਮਨ ਦਾ ਮੁਕਾਬਲਾ ਕਰ ਸਕਦਾ। ਕਾਮ ਕੁਵਾਰੀ ਦੁੱਖ ਸੁੱਖ ਦਰਵਾਨੀ ਪਾਪ ਪੁੰਨ ਦਰਵਾਜ਼ਾ ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ ਬੜਾ ਜ਼ਾਲਮ ਅਨਿਆਏ ਤੇ ਜ਼ੁਲਮ ਕਰਨ ਵਾਲਾ ਕ੍ਰੋਧ ਜਿਹੜਾ ਹੈ ਉਹਨੇ ਆਪਣਾ ਸਿਫਾ ਸੁਲਾ ਬਣਾਇਆ ਹੋਇਆ। ਤੇ ਮਨ ਮਾਵਾਸੀ ਰਾਜਾ ਮਨ ਰਾਜਾ ਆ ਕੀ ਹੋਇਆ ਬੈਠਾ, ਕਿਸੇ ਦੀ ਸੁਣਦਾ ਹੀ ਨਹੀਂ, ਮਨ ਨੂੰ ਬੜਾ ਸਮਝਾਇਆ ਮਨ ਸਮਝਦਾ ਹੀ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ, ਗੁਰੂ ਬਾਰ ਬਾਰ ਮਨ ਨੂੰ ਮੁਖਾਤਬ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਮਨ ਸਮਝਦਾ ਹੀ ਨਹੀਂ। ਕਹਿਣ ਲੱਗੇ ਸਵਾਦ ਸੰਨਾ ਰਸਾਂ ਕਸਾਂ ਦੇ ਐਸ਼ ਪ੍ਰਸਤੀ ਦੀ ਸੰਜੋਆਂ ਪੈਣੀਆਂ ਹੋਈਆਂ ਨੇ, ਟੋਪ ਮਮਤਾ ਕੋ ਮਨ ਨੂੰ ਵਿਚਾਰਧਾਰਾ ਦਿਮਾਗ ਵਿੱਚ ਸਿਰਫ ਮਮਤਾ ਹੀ ਮਮਤਾ ਹੈ ਕਿ ਆਹ ਚੀਜ਼ ਮੇਰੀ ਹੈ ਆਹ ਚੀਜ਼ ਮੇਰੀ ਹੈ, ਤੇ ਭੈੜੀ ਬੁੱਧੀ ਉਹਦੀ ਕਮਾਨ ਬਣੀ ਹੋਈ ਹੈ ਤੇ ਉਹਦੇ ਵਿੱਚ ਤ੍ਰਿਸ਼ਨਾ ਦੇ ਤੀਰ ਰੱਖੇ ਹੋਏ ਨੇ, ਇਹੋ ਜਿਹੀ ਲੜਾਈ ਦਾ ਸਮਾਨ ਮਨ ਨੇ ਤਿਆਰ ਕੀਤਾ ਹੋਇਆ। ਹੇ ਬਾਬਾ ਹੇ ਮੇਰੇ ਮਾਲਕ, ਮੈਂ ਇਹ ਗੜ ਸੁਰੱਖਿਅਤ ਕਰਨਾ ਚਾਹੁੰਦਾ, ਇਸ ਗੜ ਦਾ ਰਾਜ ਕਾਇਮ ਕਰਨਾ ਚਾਹੁੰਦਾ, ਇਹ ਰਾਜ ਬਦਲੀ ਚਾਹੁੰਦਾ, ਕਿਵੇਂ ਕਰਾਂ? ਤਿਸ਼ਨਾ ਤੀਰ ਰਹੇ ਘੱਟ ਪੀਤਰ ਇਉਂ ਗੜ ਲਿਓ ਨਾ ਜਾਏ। ਬਸ ਆਹ ਕਾਰਨ ਹੈ, ਇੰਨਾ ਵੱਡਾ ਤੇ ਸਖਤ ਮਜ਼ਬੂਤ ਇੰਤਜ਼ਾਮ ਹੈ ਮਨ ਦਾ, ਹੁਣ ਮੇਰੇ ਕੋਲੋਂ ਇਹ ਬਗਾਵਤ ਕਰਕੇ ਇਹ ਇਨਕਲਾਬੀ ਲਹਿਰ ਚਲਾਈ ਨਹੀਂ ਜਾ ਸਕੀ, ਕਿਵੇਂ ਕਰਾਂ? ਮੈਂ ਚਾਹੁੰਦਾ ਇਸ ਵਾਰ ਵਾਸਤੇ ਜਿਹੜਾ ਆਪਾਂ ਦੂਜਾ ਪੱਖ ਰੱਖਿਆ ਸੀ ਛੱਡੀਏ। ਬਾਬਾ ਕਬੀਰ ਨੇ ਆਖਿਆ ਜਦੋਂ ਸੰਸਾਰ ਅੰਦਰ ਅੰਦਰ ਆਤਮੇ ਜਾਂ ਬਾਹਰ ਦੀ ਦੁਨੀਆਂ ਵਿੱਚ, ਪਹਿਲੇ ਅਸ ਕੀਤੀ ਦੋਹਾਂ ਨਿਜ਼ਾਮਾਂ ਵਿੱਚ ਅੰਦਰ ਤੇ ਬਾਹਰ ਦੇ ਸਾਧਨ ਇੱਕੋ ਨੇ, ਹਾਲਾਤ ਇੱਕੋ ਨੇ, ਜੇ ਦੁਨੀਆਂ ਦੇ ਰਾਜੇ ਵਿਗੜ ਜਾਣ ਜ਼ਾਲਮ ਬਣ ਜਾਣ ਤਾਂ ਦੁਨੀਆਂ ਦੀ ਹਾਲਤ ਨਾਜ਼ੁਕ ਹੋ ਜਾਂਦੀ ਹੈ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਰਾਜਿਆਂ ਦੀ ਹਾਲਤ ਇਹ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ
जाए जगाने बैठे सुते सपने बड़ी चाहते मेरी हालत ए है हम पाल भी कुन्नी होई अंधेरे राह न कोई मैनू को रास्ता नहीं दिसता बाहर दी हालत ए कह लगी जे अंदर दा मन जालम हो जाए ता ओ अंदर दे हालात भी खराब कर देता है हुन उंदा उल्ट इनकलाबी सवाल लेण लई हालात पैदा करन लई बगावत नु कामयाब करन लई ते राज बदल सके समान चाहिए मन को तो समान है उन्हें तो काम के बारी दुख सुख दरवानी पाप पुण्य दरवाजा बना लिया क्रोध भर का प्रधान महा बड़ दुंदर जालम आगमों दे कोल स्वासना टोप ममता को कबूद कुमान सारा समान भी एक लड़ाई दा उन्दे कोल मौजूद है हे मेरे मालिक मैं हुण किवें करां मेरी बगावत किवें सफल होवे इस राजे दा जालम राजे दा राज किवें खत्म होवे लो उंदा जवाब बाबा कबीर जी ने अगली लाइन में दिता जेड़ा आज ले छड़िया सी उंदा जवाब की है हुण इस जवाब नू असी अपने संसारिक जीवन विच भी लभणा है बाबा कबीर जी ने जेड़ा जवाब दिता है ना आज भी साडे हालात एहो ने अज भी पंजाब की धरती से बगावत का बिगल वजिया होया है अज भी उत्थे हर सिद्धांतक चीज नूं तैश नैश करके जुल्म हो रहा है बाबा कबीर कहते हैं इउं गढ़ लियो न जाई बगावत की भी सफल करन हुण जवाब दिंदे कहते हैं लै तैनू मैं समान दसना जे भला तू ये सामान इकट्ठा कर ले हुण जरा मैं चाहना ये समान आपां भी अपने हिरदे विच झाक मारीए साडे कोल है जे नहीं तां कित्थों मिले किवें इकट्ठा होवे बाबा कबीर जी दीआं अगलीआं लाइनां ने कहन लगे बाबा कबीर जी की सुनदे कहन लगे जदों मैं इस मन राजे जदों इस जालम राजे दा राज खत्म करन लई बागी होके इनके सामने गया ते मेरे कोल कुछ समान इकट्ठा करना मेरे लिए जरूरी हो गया उस समान विच सब तो पहला जरूरत पई मैनू प्रेम दी है परे हो जरा ये मैसेज आप भी समझ रहे हो अगे भी पहुंचा रहे हो कि साडे कोल प्रेम है पहली चीज साडे कोल कोई नहीं पहली चीज साडे कोल प्रेम ना आउंदी तां चीज ही कोई एक दूजे ने उस गाला कढ़ी जाणा एक दूजे ने कुवचन बोली जाने एक दूजे ते इल्जाम लाई जाने असीं दो भरा इकट्ठे नहीं बैठ सकते प्रेम नाम की चीज साडे कोल कोई नहीं सतगुरु ने बाणी विच आख्या पंथा प्रेम ना जाने प्रेम दा रस्ता नहीं असीं जाणदे बगावत जरूर कर रही जरूर सोचने कि जालम राज खत्म कर ये सोच गलत नहीं पर समान कोई नहीं आज मैनू कदम कदम ते हमेशा खौफ आउंदा तोखला पैदा होंदा मैं रोज कुछ ना कुछ लिख के जरूर मैसेज वजू भेज देना कि मैनू डर लगता है साडे सिद्धांत की होएगा क्योंकि सानू साडे वेड़े विच ओह समान नहीं दिसदा जिंदी लोड़ ਗੁਰੂ ਕਹਿੰਦੇ ਪੰਥਾ ਪ੍ਰੇਮ ਨਾ ਜਾਣੇ ਭੁੱਲੀ ਫਿਰੈ ਗਵਾਰ ਲਫ਼ਜ਼ ਗਵਾਰ ਵਰਤਿਆ ਨੇ ਜਿੰਦਾ ਅਰਥ ਹੈ ਮੂਰਖ
ਅਸੀਂ ਕਦੇ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਅਸੀਂ ਮੂਰਖ ਤੇ ਨਹੀਂ। ਵਕਤ ਦਾ ਨਿਜ਼ਾਮ ਬਦਲਣਾ ਚਾਹੁੰਦੇ, ਜ਼ਾਲਮ ਰਾਜੇ ਦਾ ਰਾਜ ਖਤਮ ਕਰਨਾ ਚਾਹੁੰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੇ ਅਸਥਾਨ ਜਿੱਥੋਂ ਪਿਆਰ ਪ੍ਰੇਮ ਮਿਲਣਾ ਸੀ, ਦੁੱਖ ਕੋਈ ਗੱਲਾਂ ਕਿਉਂਕਿ ਸ਼ਬਦ ਸਾਹਮਣੇ ਸਾਡੇ ਆਪਣੇ ਬਹੁਤ ਨਜ਼ਦੀਕੀ ਵੀਰ ਉਹਨਾਂ ਨੂੰ ਵੀ ਕਦੀ ਮਨ ਅੰਦਰ ਇਹੋ ਸ਼ੌਕ ਸੀ ਕਿ ਸਾਡੀਆਂ ਇਹ ਸੰਸਥਾਵਾਂ ਨੇ ਇਹ ਕਿਸੇ ਹਾਲਤ ਵਿੱਚ ਵੀ ਇਹਨਾਂ ਨੂੰ ਹੱਥ ਨਹੀਂ ਪੈਣਾ ਚਾਹੀਦਾ। ਮੇਰੇ ਤੇ ਵੀ ਇਤਰਾਜ਼ ਕਰਦੇ ਸਨ। ਉਹ ਸੰਸਥਾਵਾਂ ਦਾ ਜ਼ਿਕਰ ਜਦੋਂ ਆਉਂਦਾ ਸੀ ਕਹਿੰਦੇ ਸਨ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਅਕਾਲ ਤਖ਼ਤ ਦਾ ਜਥੇਦਾਰ, ਇਹ ਸਾਡੀਆਂ ਮੁੱਖ ਇੰਸਟੀਟਿਊਸ਼ਨ ਨੇ। ਤੇ ਮੈਂ ਵਾਰ ਵਾਰ ਕਹਿੰਦਾ ਸਭ ਭਰਿਓ ਇੰਸਟੀਟਿਊਸ਼ਨ ਕਿਸੇ ਸਿਧਾਂਤ ਵਿੱਚੋਂ ਜਨਮ ਲੈਂਦੀ ਹੈ, ਉਹ ਵੇਖੋ ਉੱਥੇ ਹੈ। ਵੀਰਾਂ ਨੂੰ ਪਿਆਰ ਨਾਲ ਮੈਸੇਜ ਦੇਣਾ ਚਾਹੁੰਦਾ ਭਰਿਓ, ਅੱਜ ਵੇਖੋ ਮੈਨੂੰ ਕਹਿਣ ਵਾਲੇ ਹੋ, ਹੁਣ ਤੇ ਸਾਰੀ ਕੌਮ ਨੇ ਤਿੰਨੋਂ ਸੰਸਥਾਵਾਂ ਖਤਮ ਕਰ ਦਿੱਤੀਆਂ। ਤਿੰਨੇ ਇੰਸਟੀਟਿਊਸ਼ਨ ਜਿਹੜੀਆਂ ਨੇ ਇਸ ਕੌਮ ਨੇ ਭੰਗ ਕਰ ਦਿੱਤੀ, ਖਤਮ ਕਰ ਦਿੱਤੀ। ਕਿਉਂ? ਸਿਧਾਂਤ ਵਿੱਚੋਂ ਪੈਦਾ ਹੋਣਾ ਸੀ, ਸਿਧਾਂਤ ਦਾ ਤਿਆਗ ਹੋ ਗਿਆ। ਹੁਣ ਜਿੱਥੋਂ ਪ੍ਰੇਮ ਮਿਲਣਾ ਸੀ ਉੱਥੇ ਕੇਵਲ ਤੇ ਕੇਵਲ ਈਰਖਾ, ਧਮਕੀਆਂ, ਛੇਕਣਾ, ਕਿਸੇ ਨੂੰ ਦਬਾਉਣਾ, ਇਹੋ ਕੁਝ ਰਹਿ ਗਿਆ। ਅੱਜ ਵੀ ਦੇਖ ਲਓ, ਹੁਣ ਕੁਛ ਇਨਕਲਾਬੀ ਲੋਕਾਂ ਨੇ ਆਖਿਆ ਅਸੀਂ ਸਰਬੱਤ ਖਾਲਸਾ ਕਰਨਾ। ਸਰਬੱਤ ਖਾਲਸਾ ਕਿਸੇ ਵਿਅਕਤੀ ਦੀ ਮਲਕੀਅਤ ਨੇ, ਸਮੁੱਚੀ ਸੋਚ ਦਾ ਇਕੱਤਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਫ਼ ਜਵਾਬ ਦਿੱਤਾ, ਅਸੀਂ ਸਰਬੱਤ ਖਾਲਸਾ ਨਹੀਂ ਕਰ ਸਕਦੇ, ਇਹ ਅਧਿਕਾਰ ਕੇਵਲ ਸਾਡੇ ਕੋਲ ਹੈ। ਜੇ ਉਹਨਾਂ ਆਖਿਆ ਸਾਨੂੰ ਮੰਜੀ ਸਾਹਿਬ ਜਗ੍ਹਾ ਦੇ ਦਿਓ, ਇਹਨਾਂ ਆਖਿਆ ਤੁਹਾਨੂੰ ਇੱਥੇ ਥਾਂ ਵੀ ਨਹੀਂ ਮਿਲ ਸਕਦੀ, ਹਾਲਾਂਕਿ ਸਥਾਨ ਖਾਲਸੇ ਦਾ, ਨਾ ਕਿ ਕਿਸੇ ਵਿਅਕਤੀ ਦਾ ਜਾਂ ਕਿਸੇ ਕਮੇਟੀ ਦਾ। ਮੈਂ ਇਸ ਵਿਸਥਾਰ ਮੈਂ ਕੇਵਲ ਤੁਹਾਡੇ ਸਾਹਮਣੇ ਐਗਜ਼ਾਮਪਲ ਰੱਖਣਾ ਚਾਹੁੰਦਾ ਕਿ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਅੱਜ ਸਰਬੱਤ ਖਾਲਸਾ ਕਰਨ ਵਾਲੇ ਵੀਰਾਂ ਦਾ ਜਦੋਂ ਮੈਂ ਅੰਦਰਲਾ ਘੇਰਾ ਦੇਖਣਾ ਕਿ ਉੱਥੇ ਪਿਆਰ ਹੈ, ਇਹ ਤਾਂ ਬਾਹਰ ਦੀ ਗੱਲ ਸੀ। ਮੈਂ ਜਿਵੇਂ ਕਰਨ ਵਾਲੇ ਵੀਰ ਨੇ ਕਿ ਉਹਨਾਂ ਕੋਲ ਪਿਆਰ ਪ੍ਰੇਮ ਨਾਮ ਦੀ ਚੀਜ਼ ਹੈ, ਹਾਲਾਂਕਿ ਸਤਿਗੁਰੂ ਨੇ ਬਾਣੀ ਵਿੱਚ ਇੱਕ ਗੱਲ ਦਾ ਫੈਸਲਾ ਦਿੱਤਾ, ਕਹਿਣ ਲੱਗੇ ਜਦੋਂ ਕੋਈ ਮਨੁੱਖ ਗੁਰੂ ਵਾਲਾ ਬਣਦਾ ਹੈ ਨਾ, ਜਦੋਂ ਕਿਸੇ ਸਿੱਖ ਦੇ ਅੰਦਰ ਗੁਰੂ ਨਿਵਾਸ ਕਰਦਾ ਹੈ ਤੇ ਗੁਰੂ ਸਭ ਤੋਂ ਪਹਿਲਾਂ ਰਹਿਮਤ ਕਰਕੇ ਉਹਦੀ ਝੋਲੀ ਪ੍ਰੇਮ ਪਾਉਂਦਾ, ਤੇ ਜਿਹਦੇ ਅੰਦਰ ਪ੍ਰੇਮ ਰੱਤੀ ਭਰ ਨਾ ਹੋਵੇ, ਇੱਕ ਦੂਜੇ ਦਾ ਦੁਸ਼ਮਣ ਬਣਿਆ ਬੈਠਾ ਹੋਵੇ, ਸਮਝ ਲਓ ਇਹਦੇ ਅੰਦਰ ਅਜੇ ਗੁਰੂ ਨਹੀਂ ਆਇਆ। ਇਹ ਫੈਸਲਾ ਤਾਂ ਬਾਣੀ ਦਾ, ਗੁਰੂ ਕਹਿੰਦੇ ਜਿੰਨਾ ਗੁਰ ਪਿਆਰਾ ਮਨ ਚਿੱਤ ਇੰਨਾ ਭਾਉ ਗੁਰੂ ਦਿਵਾਈਆ। ਇਹਦੇ ਅਖਰੀ ਅਰਥ ਕਹਿਣ ਲੱਗੇ ਜਿਨ੍ਹਾਂ ਦੇ ਮਨ ਚਿੱਤ ਵਿੱਚ ਗੁਰੂ ਆ ਬਵੇ ਨਾ, ਗੁਰੂ ਉਹਨਾਂ ਨੂੰ ਸਭ ਤੋਂ ਪਹਿਲਾਂ ਭਾਉ, ਭਾਉ ਦਾ ਅਰਥ ਹੁੰਦਾ ਪ੍ਰੇਮ, ਸਭ ਤੋਂ ਪਹਿਲਾਂ ਉਹਨਾਂ ਦੀ ਚੋਲੀ ਭਾਉ ਪਾਉਂਦਾ, ਭਾਉ ਦਿੰਦਾ, ਪ੍ਰੇਮ ਦਿੰਦਾ। ਜਿੰਨਾ ਗੁਰ ਪਿਆਰਾ ਮਨ ਚਿੱਤ ਤਿੰਨਾ ਭਾਉ ਗੁਰੂ ਦਿਵਾਈਆ। ਤੇ ਫਿਰ ਕੀ ਹੁੰਦਾ? ਗੁਰ ਸਿੱਖ ਇੱਕੋ ਪਿਆਰ, ਉੱਥੋਂ ਗੁਰਸਿੱਖਾਂ ਵਿੱਚ ਪਿਆਰ ਪੈਦਾ ਹੁੰਦਾ, ਈਰਖਾ ਖਤਮ ਹੁੰਦੀ, ਉੱਥੋਂ ਗੁਰਸਿੱਖਾਂ ਵਿੱਚ ਗਲਵਕੜੀਆਂ ਪੈਂਦੀਆਂ ਨੇ, ਉੱਥੇ ਏਕਤਾ ਹੁੰਦੀ ਹੈ। ਹੁਣ ਇਹ ਚੀਜ਼ ਦੇਖੋ ਸਾਡੇ ਕੋਲ ਹੈ, ਉਹ ਭਰਿਓ। ਜਦੋਂ ਦੁੱਖ ਦਾ ਸਮਾਂ ਹੋਵੇ ਉਦੋਂ ਦੁੱਖ ਦੇ ਸਮੇਂ ਵਿੱਚ ਸਿੱਖੀ ਬਾਰੇ ਜ਼ਰੂਰ ਪੜ੍ਹਦੇ ਸੁਣਦੇ ਦੇਖਿਆ ਕਰੋ,
सानू अपने परिवार का पता लगे ये सिख ही भी एक परिवार है इनके कोई जी कितने बैठे हो मैंबर बैठे हो साडे दुख सुख सांझे ने जरूर देखा करो भावें इत्थे लोग बिजी ने टाइम ने पर सिखी हालात तो अनजान होना अन्याय होगा कम से कम असीं अपने वीरां नूं कुछ कह ना सकीए भी जिन्ना गुर प्यार मन चित ते ना भाओ गुरु दी वाइया उन्हां दी निशानी ये है गुरसिखां इको प्यार गुरमित्तां पुत्तां भाईआं तुसीं सानूं दसो कि जे अज दे हालात विच भी गुरसिखां इको प्यार गुरमित्तां पुत्तां भाईआं ना होए उत्थे भी असीं एक दूजे लई तलवारां कढ़ी फिरदे होईए असीं किसे जालिम राज नूं खत्म कर सकांगे साडे कोल तां बाबा कबीर जी दे कहण वांगू पहली चीज ही नहीं गई बाबा कबीर कहंदे ने प्रेम पवित्ता सुरत हवाई सुरत हवाई दा मतलब है उच्ची सुरत हवा विच उड़ारियां पवन विच उड़ारियां मारन वाली सुरत जिहड़ी हवा विच उड़दी होवे ऊंचाइयां विच होंदी होवे उच्ची सुरत जिहनूं आपां अरदास विच वी रोज़ कहने मन नीवा अगे की कहने क्योंकि गुरबाणी जो श्री गुरु ग्रंथ साहब न जुड़िए आज भी मैं एक गल लिखी है मैं तुहाडे सामने संखे विचार करना चाहूंगा कितने की आज भी पढ़ो तुसी रोज एक गल ते लड़ी जांदे हो सुप्रीम केड़ा है ਸੁਪਰੀਮ ਕਿਹੜਾ ਇੱਕ ਕਹਿੰਦਾ ਜੀ ਅਕਾਲ ਤਖਤ ਦਾ ਜਥੇਦਾਰ ਸੁਪਰੀਮ ਹੈ ਦੂਜਾ ਕਹਿੰਦਾ ਜੀ ਪੰਥ ਗੁਰੂ ਪੰਥ ਸੁਪਰੀਮ ਤੀਜਾ ਕਹਿੰਦਾ ਜੀ ਸਰਬੱਤ ਖਾਲਸਾ ਸੁਪਰੀਮ ਹੈ ਪੰਜਵਾਂ ਕਹਿੰਦਾ ਜੀ ਪੰਜ ਪਿਆਰੇ ਸੁਪਰੀਮ ਨੇ ਅੱਜ ਇੱਥੇ ਸਾਡੇ ਵਿਹੜੇ ਵਿੱਚ ਮੈਂ ਕਿਹਾ ਤੁਸੀਂ ਸੁਪਰੀਮ ਲਫ਼ਜ਼ ਤੇ ਲਿਖੀ ਜਾਂਦੇ ਹੋ ਪਹਿਲੇ ਬੈਠ ਕੇ ਫੈਸਲਾ ਤੇ ਕਰ ਲਓ ਸੁਪਰੀਮ ਕੌਣ ਹੈ ਸਭ ਤੋਂ ਉੱਚੀ ਪਦਵੀ ਕਹਿੰਦੇ ਕੋਲ ਤੇ ਮੈਂ ਕਿਹਾ ਜੇ ਆਪਾਂ ਆਪਸ ਵਿੱਚ ਮਿਲ ਕੇ ਬੈਠ ਕੇ ਇਹ ਫੈਸਲਾ ਨਾ ਕਰ ਸਕੀਏ ਵੀ ਸੁਪਰੀਮ ਕੌਣ ਹੈ ਤਾਂ ਫਿਰ ਮੈਂ ਕਿਹਾ ਮੈਂ ਇਹ ਫੈਸਲਾ ਵੀ ਤੁਹਾਡੇ ਸਰਬੱਤ ਖਾਲਸਾ ਤੇ ਛੱਡਣਾ ਉੱਥੇ ਆਪ ਹੀ ਹੋ ਜਾਣਾ ਮੈਂ ਕਿਹਾ ਇੱਕ ਖਿਆਲ ਕਰਿਓ ਦੇਖਦੇ ਰਹਿਓ ਜਦੋਂ ਤੁਸੀਂ ਸਰਬੱਤ ਖਾਲਸਾ ਕਰੋਗੇ ਸਭ ਤੋਂ ਉੱਚਾ ਆਸਨ ਕਿੰਦਾ ਲਾਓਗੇ ਲਿਖਿਆ ਸਭ ਤੋਂ ਉੱਚਾ ਸਿੰਘਾਸਨ ਤਿੰਦਾ ਲਾਓਗੇ ਇਹ ਵੀ ਛੱਡ ਉੱਥੇ ਸੰਤ ਵੀ ਆਉਣਗੇ ਪੰਥ ਵੀ ਆਉਣਗੇ ਜਥੇਦਾਰ ਵੀ ਆਉਣਗੇ ਅਖੰਡ ਕੀਰਤਨੀ ਜਥੇ ਵਾਲੇ ਵੀ ਆਉਣਗੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣਗੇ ਤੇ ਵੇਖਿਓ ਭਲਾ ਸਭ ਤੋਂ ਪਹਿਲਾਂ ਆ ਕੇ ਉਹ ਨਮਸਕਾਰ ਕਿਹਦੇ ਅੱਗੇ ਕਰਦੇ ਨੇ ਆਪ ਹੀ ਫੈਸਲਾ ਹੋ ਜਾਣਾ ਸੁਪਰੀਮ ਕੌਣ ਹੈ ਜਦੋਂ ਤੁਸੀਂ ਤਿਆਗ ਦਿਓਗੇ ਤੁਹਾਨੂੰ ਪਤਾ ਲੱਗੇਗਾ ਉਹ ਸਰਬੱਤ ਖਾਲਸੇ ਨੇ ਵੀ ਹੋਂਦ ਨੇ ਆਪੇ ਹੀ ਫੈਸਲਾ ਕਰਦੇ ਨੇ ਕਿ ਸੁਪਰੀਮ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੁਹਾਡੇ ਮੇਰੇ ਫੈਸਲੇ ਕਰਨ ਦੀ ਲੋੜ ਹੀ ਨਹੀਂ ਤੁਸੀਂ ਸਰਬੱਤ ਖਾਲਸੇ ਆਪਣੇ ਬੁਲਾਏ ਹੋਏ ਸਰਬੱਤ ਖਾਲਸੇ ਦੀ ਬਣਤਰ ਦੇਖ ਲਿਓ ਕੁਝ ਮਿੰਟਾਂ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਕੋਈ ਆ ਕੇ ਤੁਹਾਨੂੰ ਵੀ ਨਮਸਕਾਰ ਕਰਦਾ ਕੋਈ ਕਿਸੇ ਸੰਤ ਨੂੰ ਵੀ ਉੱਥੇ ਬੈਠ ਕੇ ਨਮਸਕਾਰ ਕਰਨ ਦੀ ਹਿੰਮਤ ਕਰਦਾ ਜ਼ਰੂਰ ਕਰਦਾ ਬਿਲਕੁਲ ਨਹੀਂ ਉਹਦੇ ਵਿੱਚ ਸੰਤ ਵੀ ਆਉਣਗੇ ਪੰਥ ਵੀ ਆਏਗਾ ਜਥੇਦਾਰ ਵੀ ਆਉਣਗੇ ਸਰਬੱਤ ਖਾਲਸਾ ਵੀ ਜੁੜਿਆ ਹੋਏਗਾ ਕਿਸੇ ਨੇ ਕਿਸੇ ਨੂੰ ਮੱਥਾ ਨਹੀਂ ਟੇਕਣਾ ਸਭ ਨੇ ਇੱਕ ਦੂਜੇ ਨੂੰ ਫਤਿਹ ਬੁਲਾਉਣੀ ਹੈ ਜੇ ਨਮਸਕਾਰ ਕਰਨੀ ਹੈ ਸਿਰ ਝੁਕਾਉਣਾ ਤਾਂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਇਹ ਸਪਸ਼ਟ ਹੋ ਜਾਣਾ ਸੁਪਰੀਮ ਕੌਣ ਹੈ ਅਤੇ ਮੈਂ ਕਿਹਾ ਜੇ ਉੱਥੇ ਸਾਬਤ ਹੋ ਜਾਏ ਕਿ ਸੁਪਰੀਮ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛ ਕੇ ਮਤੇ ਬਣਾਇਓ ਬਸ ਗੱਲ ਇਹ ਨਹੀਂ ਹੈ ਇਹ ਫੈਸਲੇ ਕਰਨੇ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛ ਕੇ ਕਰ ਲਿਓ ਕਿਉਂਕਿ ਸੁਪਰੀਮ ਹੈ ਇੱਥੇ ਸਾਰੇ ਝਗੜੇ ਖਤਮ ਹੋ ਜਾਂਦੇ ਤੂੰ ਭਲੇ ਉਹ ਦੁਖਾਂਤ ਇਹ ਵਾਪਰ ਰਿਹਾ ਕਿ ਸਾਡੀ ਸੁਪਰੀਮੇਸੀ ਦੀ ਲੜਾਈ ਹੋ ਗਈ ਸ਼ੁਰੂ ਹੋ ਗਈ ਉਹਨੇ ਸਾਡੇ ਵਿੱਚ ਦੁਬਧਾ ਖੜੀ ਕਰ ਦਿੱਤੀ ਹੈ ਗਿਆਨ ਦਾ ਗੋਲਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਨਾ ਜਾਣ ਕਰਕੇ ਸਾਡੇ ਕੋਲ ਗਿਆਨ ਦਾ ਗੋਲਾ ਵੀ ਮਿਲਿਆ ਬਾਬਾ ਕਬੀਰ ਕਹਿੰਦੇ ਪ੍ਰੇਮ ਪਲੀਤਾ
ਰੱਬੀ ਸ਼ਕਤੀ ਜੇ ਤੁਹਾਡੇ ਕੋਲ ਆ ਜਾਏ ਤਾਂ ਉਹਨੂੰ ਸਹਿਜ ਵਿੱਚ ਬਾਲਣਾ ਕਿੱਥੇ ਲੋੜ ਹੈ। ਹਵਾਈ ਗੋਲੀਆਂ ਜਿਹੜੀਆਂ ਮਰੀਜ਼ ਵਾਲਾ ਚਲਾਈ ਜਾਓ ਬ੍ਰਹਮ ਅਗਨ ਸਹਿਜੇ ਪਰ ਜਾਲੀ ਇੱਕ ਚੋਟ ਸਜਾਇਆ। ਹੁਣ ਕੀ ਤੁਹਾਡੇ ਕੋਲ ਸਿਪਾਹੀ ਹੈ ਜਿਨ੍ਹਾਂ ਦਾ ਜ਼ਿਕਰ ਬਾਬਾ ਕਬੀਰ ਕਹਿੰਦੇ ਸਤ ਸੰਤੋਖ ਲੈ ਲਰਨੇ ਲੱਗਾ। ਲਓ ਉਹਦੇ ਕੋਲ ਕੰਮ ਕੁਵਾਰੀ ਦੁੱਖ ਸੁੱਖ ਦਰਮਾਨੀ ਹੈ, ਉਹਦੇ ਕੋਲ ਕ੍ਰੋਧ ਪ੍ਰਧਾਨ ਮਾਂ ਬੜੇ ਸੁੰਦਰ ਹੈ। ਤੇ ਬਾਬਾ ਕਬੀਰ ਕਹਿੰਦੇ ਨੇ ਮੈਂ ਆਪਣੇ ਨਾਲ ਸਤ ਤੇ ਸੰਤੋਖ ਲੈ ਲੈਣਾ। ਇਹ ਦੋਨੋਂ ਚੀਜ਼ਾਂ ਵੀ ਸਾਨੂੰ ਆਪਣੇ ਵਿਹੜੇ ਵਿੱਚ ਨਹੀਂ ਦਿਸਦੀਆਂ ਅੱਜ ਦੇ ਹਾਲਾਤ ਨੂੰ ਨਾਲ ਨਾ ਪੜ੍ਹ। ਇਹ ਦੋ ਚੀਜ਼ਾਂ ਵੀ ਸਾਡੇ ਕੋਲ ਨਹੀਂ, ਨਾ ਸੱਤ ਹੈ, ਅਸੀਂ ਬਾਹਰੋਂ ਕੁਝ ਹੋਰ ਕਹਿੰਦੇ ਹਾਂ ਅੰਦਰੋਂ ਕੁਝ ਹੋਰ ਕਰਦੇ, ਤੇ ਨਾ ਸਾਡੇ ਕੋਲ ਸੰਤੋਖ। ਅਸੀਂ ਵਿਕਾਊ ਤਾਂ ਹੀ ਹੁੰਦੇ ਹਾਂ, ਸੰਤੋਖ ਨਹੀਂ ਹੁੰਦਾ ਸਾਡੇ ਵਿੱਚੋਂ। ਬੰਦੇ ਜਿਹੜੇ ਕੱਲ੍ਹ ਤੱਕ ਇੱਧਰ ਖੜੇ ਸਨ ਰਾਤੋਂ ਰਾਤ ਬਦਲ ਜਾਂਦੇ ਨੇ ਅਤੇ ਕਿਸੇ ਕਾਰਨ ਨਾਲ ਬਦਲਦੇ ਨੇ। ਤੁਸੀਂ ਕਦੀ ਰੋਜ਼ਾਨਾ ਸੰਬੰਧਿਤ ਹੋਵੋ ਅਤੇ ਤੁਹਾਨੂੰ ਬਦਲਦੇ ਹੋਏ ਚਿਹਰੇ ਇੱਕ ਮਿੰਟਾਂ ਵਿੱਚ ਸਾਹਮਣੇ ਨਜ਼ਰ ਆ ਜਾਂਦੇ, ਕਿਉਂਕਿ ਸਤ ਅਤੇ ਸੰਤੋਖ ਕੋਈ ਸਤ ਸੰਤੋਖ ਲੈ ਲਰਨੇ ਲਾਗਾ ਤੋਰੇ ਦੋਏ ਦਰਵਾਜ਼ਾ ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੁਰਗੜ ਕੋ ਰਾਜਾ। ਕਹਿੰਦੇ ਨੇ ਇਹੋ ਬਗਾਵਤਾਂ ਸਫਲ ਹੁੰਦੀਆਂ ਨੇ ਜੇ ਸਾਡੇ ਕੋਲ ਇਹੋ ਜਿਹੇ ਗੁਣ ਹੋਣ, ਸਤ ਤੇ ਸੰਤੋਖ ਹੋਵੇ, ਪ੍ਰੇਮ ਹੋਵੇ, ਉੱਚੀ ਸੁਰਤ ਤੇ ਗਿਆਨ ਹੋਵੇ। ਇਹ ਚੀਜ਼ਾਂ ਜਿੰਨੀ ਦੇਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪ੍ਰਾਪਤ ਕਰਕੇ ਆਪਣੇ ਜੀਵਨ ਦੇ ਸੰਘਰਸ਼ ਵਿੱਚ ਉਹਨਾਂ ਨੂੰ ਪ੍ਰਵੇਸ਼ ਨਹੀਂ ਕਰਾਂਗੇ, ਉਨੀ ਦੇਰ ਸਾਡੇ ਜੀਵਨ ਦੇ ਸੰਘਰਸ਼ ਸਾਡੇ ਲਈ ਨੁਕਸਾਨਦੇਹ ਤਾਂ ਸਾਬਤ ਹੋਣਗੇ ਔਰ ਹੋ ਰਹੇ ਨੇ। ਉਹਨਾਂ ਵਿੱਚ ਸਫਲਤਾ ਮਿਲਣ ਦੀ ਬਹੁਤੀ ਆਸ ਨਹੀਂ ਰੱਖੀ ਜਾ ਸਕਦੀ। ਇਸੇ ਲਈ ਬਾਬਾ ਕਬੀਰ ਜੀ ਨੇ ਆਖਰੀ ਲਾਈਨ ਵਿੱਚ ਕਹਿ ਦਿੱਤਾ ਭਗਵਤ ਭੀੜ, ਭਗਵਤ ਦਾ ਅਰਥ ਇੱਥੇ ਐਸਾ ਸੰਗਤ ਭੀੜ ਕਹਿੰਦੇ ਨੇ, ਇਕੱਤਰ ਭੀੜ ਬਹੁਤ ਇਕੱਤਰਤਾ। ਗੁਰਬਾਣੀ ਵਿੱਚ ਹੋਰ ਥਾਂ 'ਤੇ ਇਹਨੂੰ ਹੋਰ ਸਪਸ਼ਟ ਕੀਤਾ ਗਿਆ ਸਾਧ ਸੰਗਤ ਕੀ ਭੀੜ ਜੋ ਪਾਈ ਗੁਰਬਾਣੀ ਵਿੱਚ, ਅਤੇ ਇੱਥੇ ਵੀ ਆਖਿਆ ਭਗਵਤ ਭੀੜ ਸਤ ਸਿਮਰਨ ਕੀ ਕਟੀ ਕਾਲੂ ਭੈ ਫਾਸੀ ਦਾਸ ਕਮੀਰ ਚੜਿਓ ਗੜ ਉੱਪਰ। ਜਿਹੜਾ ਕਹਿੰਦਾ ਸੀ ਨਾ ਇਹੋ ਗੜ ਲਈ ਉਹਨਾਂ ਚਾਹੀ, ਮੇਰੇ ਕੋਲੋਂ ਇਹ ਗੜ ਫਤਿਹ ਨਹੀਂ ਹੋ ਰਿਹਾ, ਇਕੱਲਾ ਫਤਿਹ ਨਹੀਂ ਹੋ ਰਿਹਾ। ਉਹ ਹੀ ਕਬੀਰ ਕਹਿੰਦਾ ਦਾਸ ਕਬੀਰ ਚੜਿਓ ਗੜ ਉੱਪਰ, ਕਿਉਂਕਿ ਮੇਰੇ ਕੋਲ ਹੁਣ ਪ੍ਰੇਮ ਦਾ ਪਲੀਤਾ ਆ ਗਿਆ, ਹਵਾਈ ਉੱਚੀ ਉਡਾਰੀਆਂ ਵਾਲੀ ਸੁਰਤ ਮੇਰੇ ਗੁਰੂ ਨੇ ਬਖਸ਼ ਦਿੱਤੀ, ਗਿਆਨ ਦਾ ਗੋਲਾ ਗੁਰੂ ਨੇ ਬਖਸ਼ ਦਿੱਤਾ, ਮੈਂ ਸਭ ਤੇ ਸੰਤੋਖ ਨੂੰ ਲੈ ਕੇ ਜੀਵਨ ਦੇ ਸੰਘਰਸ਼ ਵਿੱਚ ਆਇਆ। ਕਹਿਣ ਲੱਗੇ ਇਹ ਕਾਰਨ ਨਤੀਜਾ ਫੈਸਲਾ ਕੀ ਹੋਇਆ ਕਿ ਹੁਣ ਇਹ ਗੜ ਮੇਰਾ ਹੋ ਗਿਆ। ਦਾਸ ਕਮੀਰ ਚੜ੍ਹੇ ਸਫਲਤਾ
ਦਾ ਜ਼ਿਕਰ ਕਰਦੇ ਕਰਦੇ ਜੇ ਕਦੀ ਅਸੀਂ ਸੂਝ ਬੂਝ ਨਾਲ ਬਾਬਾ ਕਬੀਰ ਜੀ ਦੀ ਬਾਣੀ ਦੀ ਅਗਵਾਈ ਲਈਏ ਤੇ ਸਾਨੂੰ ਬਾਹਰ ਦੇ ਜੀਵਨ ਵਿੱਚ ਰੋਜ਼ਾਨਾ ਜੀਵਨ ਵਿੱਚ ਆਉਣ ਵਾਲੀਆਂ ਔਕੜਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਵੀ ਇਹੋ ਹੈ। ਜਿੰਨੀ ਦੇਰ ਕੌਮ ਵਿੱਚ ਪ੍ਰੇਮ ਨਹੀਂ ਪੈਦਾ ਹੁੰਦਾ, ਜਿੰਨੀ ਦੇਰ ਉੱਚੀ ਉਡਾਰੀ ਵਾਲੀ ਸੁਰਤ ਨਹੀਂ ਪੈਦਾ ਹੁੰਦੀ, ਜਿੰਨੀ ਦੇਰ ਗਿਆਨ ਨਹੀਂ ਮਿਲਦਾ, ਜਿੰਨੀ ਦੇਰ ਸਤ ਸੰਤੋਖ ਸਾਡੇ ਜੀਵਨ ਵਿੱਚ ਸਾਥੀ ਨਹੀਂ ਹੁੰਦੇ, ਉਨੀ ਦੇਰ ਸਾਡੇ ਬਾਹਰਲੇ ਦੁੱਖ ਵੀ ਖਤਮ ਨਹੀਂ ਹੁੰਦੇ, ਇਹ ਸੰਘਰਸ਼ ਵੀ ਸਾਡੇ ਫਤਿਹ ਨਹੀਂ ਹੁੰਦੇ। ਗੁਰੂ ਬਖਸ਼ਿਸ਼ ਕਰੇ ਸਾਨੂੰ ਅੰਦਰ ਦੇ ਜੀਵਨ ਵਿੱਚ ਵੀ ਬਾਹਰ ਦੇ ਜੀਵਨ ਵਿੱਚ ਵੀ ਬਾਬਾ ਕਬੀਰ ਜੀ ਦੀ ਇਹ ਦਿੱਤੀ ਹੋਈ ਲਿਸਟ ਇਹਦੇ ਅਨੁਸਾਰ ਸਾਨੂੰ ਸਾਥੀ ਮਿਲ ਜਾਣ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚੇਕਾ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।